ਪੱਠਿਆਂ ਦਾ ਰੇੜਾ ਉਹਨੇ ਲਿਆਂਦਾ ਤੇ ਮੈਂ ਨਾ ਦੋ ਰੇੜੀਆਂ ਲਿਆਂਦੀਆਂ ਸੀ ਇੱਕ ਰੇੜੀ ਪੂਰੀ ਮੈਂ ਗਵਾ ਛੜੀ ਗਿਆ ਸ਼ੈ ਘਰ ਦੀ ਜਿਤਨੀਆਂ ਡੇਰੇ ਵਿੱਚ ਹੈ ਨਾ ਵਾਹ ਜੀ ਹਰ ਸ਼ੈ ਘਰ ਦੀ ਕੋਈ ਮੁੱਲ ਦੀ ਸ਼ੈ ਨਹੀਂ ਆ ਜਾ ਬਚਿਆ ਉਹ ਵੇਖਿਓ ਹੈ ਹੁਣ ਵਕਤ ਦੀ ਚੱਕ ਮਾਰਦੀ ਯਾਰ ਜਾਂ ਤਿਆਰ ਹੈ ਬੜੀ ਵਿਸ਼ੇਰੀ ਬੱਲੇ ਹਾਂ ਬੜੀ ਵਿਸ਼ੇਰੀ ਇਹ ਬਣਨਾ ਇਹਦੇ ਬੱਚੀ ਜਾਂ ਇਹਦੀ ਹੀ ਹੈ ਨਾ ਉਹ ਜਾਂ ਉਹ ਸਾਵੀ ਦੀ ਇਹ ਦੋਵੇਂ ਹੀ ਸਾਵੀ ਨੇ ਦੋਵੇਂ ਸਾਵੀ ਦੀਆਂ ਨੇ ਮੱਥਾ ਇੱਕ ਹੋ ਜਾ ਮੈਂ ਤਾਂ ਥੋੜੇ ਰੰਗ ਦੋਵੇਂ ਸਾਵੀ ਇਹ ਵੀ ਤਿਆਰ ਹੈ ਤੇ ਉਹ ਵੀ ਤਿਆਰ ਅੱਛਾ ਬਸ ਦਿਹਾੜੀ ਕੱਢਣੀ ਹੈ 5 10 ਚੰਗਾ ਮਾਸ਼ਾਅੱਲਾ ਇਹ ਲੈ ਜੀ ਮੈਂ ਰਾਜ ਤੇਰ ਉੱਥੇ ਬੜਾ ਸੋਹਣਾ ਜੀ ਸੋਹਣਾ